ਸ੍ਰੀ ਅਕਾਲ ਸਭ ਕਿਸਾਨ ਭਰਾਵਾਂ ਨੂੰ, ਮੈਂ ਗੁਰਦੀਪ ਸਿੰਘ ਫਸਲਾਂ ਜਾਣਕਾਰ ਤੋਂ। ਸਾਥੀਓ, ਅੱਜ ਬਹੁਤ ਹੀ ਬੜੀਆ ਇਨਫੋਰਮੇਸ਼ਨ, ਬੜੀਆ ਗ੍ਰੇਟ ਇਨਫੋਰਮੇਸ਼ਨ ਤੁਹਾਨੂੰ ਦੇ ਰਿਹਾ, ਜਿਹੜੀ ਬਹੁਤ ਹੀ ਜ਼ਰੂਰੀ ਹੈ ਹਰ ਕਿਸਾਨ ਦੇ ਲਈ, ਕਿਉਂਕਿ ਜ਼ਿਆਦਾ ਰੇਹਾਂ ਸਪਰੇਹਾਂ ਕਰਕੇ ਆਪਣੀ ਜਿਹੜੀ ਜ਼ਮੀਨ ਹੈ ਉਹਦੇ ਉਰਵਰਕਤਾ ਸ਼ਮਤਾ ਘੱਟ ਚੁੱਕੀ ਹੈ, ਪ੍ਰੋਡਕਟਿਵਿਟੀ ਘੱਟ ਚੁੱਕੀ ਹੈ, ਤਾਂ ਉਸ ਵਾਸਤੇ ਆਪਾਂ ਨੂੰ ਕੀ ਯੂਜ ਕਰਨਾ ਚਾਹੀਦਾ। ਤਾਂ ਇਹ ਜਿਹਾ ਪ੍ਰੋਡਕਟ ਟ੍ਰਾਈਕੋਡਰਮਾ ਪ੍ਰੋਡਕਟ ਦੇ ਬਾਰੇ ਤੁਹਾਨੂੰ ਜਾਣਕਾਰੀ ਦੇਵਾਂਗੇ। ਜੈਵਿਕ ਖੇਤੀ ਅਤੇ ਘੱਟ ਰੇਹ ਸਪਰੇ ਵਾਲੇ ਕਿਸਾਨ ਜਿਹੜੇ ਜੈਵਿਕ ਖੇਤੀ ਦੇ ਵਿੱਚ ਰੁਚੀ ਰੱਖਦੇ ਆ, ਤਾਂ ਟ੍ਰਾਈਕੋਡਰਮਾ ਸਾਥੀਓ ਇੱਕ ਪ੍ਰਕਾਰ ਦਾ ਬਾਇਓ ਫੰਗੀਸਾਈਡ ਹੈ। ਹੁਣ ਆਪਾਂ ਬਾਇਓ ਫੰਗੀਸਾਈਡ ਬੋਲ ਸਕਦੇ ਤਾਂ ਬਾਇਓ ਫਰਟੀਲਾਈਜ਼ਰ ਬੋਲ ਸਕਦੇ ਹਾਂ। ਤਾਂ ਸਾਥੀਓ, ਜਿਹੜੇ ਖੇਤਾਂ ਦੇ ਵਿੱਚ ਆਪਣੇ ਮਿੱਟੀ ਦੇ ਵਿੱਚ ਫਸਲਾਂ ਲਿਆਉਂਦੀਆਂ, ਫਸਲਾਂ ਹੁੰਦੀਆਂ ਆਪਣੇ, ਅਤੇ ਆਪਣੇ ਜਿਹੜੇ ਵੀ ਖਰਚੇ ਇਕੋਨਮੀ ਸਾਰਿਆਂ ਨਾਲੋਂ ਜ਼ਿਆਦਾ ਖੇਤੀਬਾੜੀ ਦਾ ਕਲਚਰ ਹੈ ਜਿਹੜਾ, ਖੇਤੀਬਾੜੀ ਦੇ ਨਾਲ ਸਭ ਤੋਂ ਜ਼ਿਆਦਾ ਇਕੋਨਮਿਕਸ ਦਾ ਪੈਦਾਵਾਰ ਹੁੰਦੀ ਹੈ, ਅਤੇ 70% ਜਨਸੰਖਿਆ ਜਿਹੜੀ ਖੇਤੀ ਕਰਦੀ ਹੈ, ਇਸ ਦੇ ਉੱਤੇ ਨਿਰਭਰ ਹੈ, ਅਤੇ ਸਾਰਾ ਵਰਲਡ ਜਿਹੜਾ ਇਸ 'ਤੇ ਨਿਰਭਰ ਹੈ, ਕਿਉਂਕਿ ਖੇਤੀ ਤੋਂ ਬਿਨਾਂ ਕਿਤੇ ਵੀ ਖਾਣਾ ਪੀਣਾ ਨਹੀਂ ਆ ਸਕਦਾ। ਇਹਦੇ ਵਿੱਚ ਆਪਾਂ ਉਗਾਵਾਂਗੇ ਫਿਰ ਹੀ ਖਾਣਾ ਪੀਣਾ ਆਊਗਾ। ਤਾਂ ਜ਼ਮੀਨ ਦੇ ਵਿੱਚ ਲੱਖਾਂ ਕਰੋੜਾਂ ਦੀ ਗਿਣਤੀ ਵਿੱਚ, ਜਿਵੇਂ ਇੱਕ ਮੁੱਠੀ ਦੇ ਵਿੱਚ ਹੀ ਬੈਨੀਫਿਸ਼ੀਅਲ ਮਾਈਕਰੋ ਔਰਗਨਿਜ਼ਮ ਹੁੰਦਾ ਹੈ। ਬੈਨੀਫਿਸ਼ੀਅਲ ਮਾਈਕਰੋ ਔਰਗਨਿਜ਼ਮ ਦੇ ਵਿੱਚ ਸਾਥੀਓ, ਜਿਵੇਂ ਫੰਗਸ ਹੋ ਗਈ, ਕੋਈ ਮਿੱਤਰ ਫੰਗਸ ਵੀ ਹੁੰਦੇ ਆ, ਕੋਈ ਹਾਨੀਕਾਰਕ ਫੰਗਸ ਵੀ ਹੁੰਦੇ ਆ, ਬੈਕਟੀਰੀਆ ਹੋ ਗਿਆ, ਵਾਇਰਸ ਹੋ ਗਿਆ, ਅਤੇ ਸੂਕਸ਼ਮ ਜੀਵ ਵੀ ਪਾਏ ਜਾਂਦੇ, ਇਹੋ ਜਿਹੀਆਂ ਚੀਜ਼ਾਂ ਸਾਥੀਓ ਪਾਈ ਜਾਂਦੀਆਂ। ਤਾਂ ਰੋਗਾਂ ਤੋਂ ਬਚਾਉਣ ਵਾਸਤੇ ਜਿਹੜੇ ਆ ਆਪਣੇ ਮਾਈਕਰੋ ਔਰਗਨਿਜ਼ਮ ਹੈ ਉਹ ਵਧੀਆ ਕੰਮ ਕਰਦੇ ਆ, ਠੀਕ ਹੈ। ਅਤੇ ਆਪਾਂ ਨੂੰ ਹੁਣ ਜ਼ਿਆਦਾਤਰ DAP ਯੂਰੀਆ ਵਗੈਰਾ ਫਰਟੀਲਾਈਜ਼ਰ ਕੈਮੀਕਲ ਆਪਾਂ ਯੂਜ ਕਰਕੇ ਜਿਹੜੀ ਮਿੱਟੀ ਦੇ ਮਾਈਕਰੋ ਔਰਗਨਿਜ਼ਮ ਹੈ ਉਹ ਖਤਮ ਕਰ ਦਿੱਤੇ ਹੈ। ਇੱਕ ਹਿਸਾਬ ਨਾਲ ਆਪਾਂ ਅੰਦਾਜ਼ਾ ਲਾਈਏ ਸਾਥੀ, ਜਿਵੇਂ ਪਹਿਲੇ ਟਾਈਮ ਦੇ ਵਿੱਚ ਗੋਬਰ ਬਾਈ ਚਾਂਸ ਕਿਤੇ ਵੀ ਗਾਏ ਕਰਦੀ ਸੀ ਤਾਂ ਉਹਦਾ ਗੋਬਰ 1-2 ਦਿਨਾਂ ਦੇ ਵਿੱਚ ਅੱਧਾ ਰਹਿ ਜਾਂਦਾ ਸੀ, ਪਰ ਹੁਣ ਆਪਾਂ ਰੈਗੂਲਰ ਦੇਣੇ ਹੈ ਵੀ ਗਾਂ ਗੋਬਰ ਕਰਦੀ ਹੈ, ਉਹ ਉੱਥੇ ਉਸ ਤਰੀਕੇ ਨਾਲ ਹੀ ਪਿਆ। ਉਹ ਐਵੇਂ ਕਿਉਂ ਪਿਆ? ਕਿਉਂਕਿ ਜ਼ਮੀਨ ਦੇ ਵਿੱਚ ਮਾਈਕਰੋ ਔਰਗਨਿਜ਼ਮ ਦੀ ਸੰਖਿਆ ਘੱਟ ਗਈ, ਜਿਹੜੇ ਸੂਕਸ਼ਮ ਜੀਵ ਜਿਹਨੂੰ ਬੋਲਦੇ ਹੈ ਉਹਨੂੰ ਅਪਗਠਨ ਕਰਨ ਵਾਲੇ, ਵਿਘਟਨ ਕਰਨ ਵਾਲੇ ਜੀਵਾਂ ਦੀ ਸੰਖਿਆ ਘੱਟ ਚੁੱਕੀ ਹੈ। ਤਾਂ ਉਸ ਨੂੰ ਵਧਾਉਣ ਵਾਸਤੇ ਆਪਾਂ ਨੂੰ ਜੈਵਿਕ ਖੇਤੀ ਦੀ ਔਰ ਆਉਣਾ ਚਾਹੀਦਾ, ਕਿਉਂਕਿ ਆਪਾਂ ਜੈਵਿਕ ਖੇਤੀ ਦੀ ਔਰ ਇੱਕਦਮ ਟਰਾਂਸਪੋਰਟ ਨਹੀਂ ਹੋ ਸਕਦੀ। ਆਪਾਂ ਧੀਰੇ ਧੀਰੇ ਕਰਕੇ ਆਪਾਂ ਟਰਾਂਸਪੋਰਟ ਹੋਣਾ ਹੈ, 1 ਏਕੜ ਤੋਂ ਸਟਾਰਟ ਕਰ ਸਕਦੇ ਹਾਂ। ਤਾਂ ਟ੍ਰਾਈਕੋਡਰਮਾ ਇੱਕ ਪ੍ਰਕਾਰ ਦਾ ਮਰਦੋਪ ਜੀਵੀ ਕਵਕ ਹੈ, ਬਾਇਓ ਏਜੈਂਟ ਹੈ ਸਾਥੀਓ। ਜਿਹੜੇ ਕਾਰਬਨਿਕ ਅਵਸ਼ੇਸ ਹੈ ਉਹਨਾਂ ਦੇ ਉੱਤੇ ਇਹ ਟ੍ਰਾਈਕੋਡਰਮਾ ਪਾਇਆ ਜਾਂਦਾ ਹੈ, ਇੱਕ ਪ੍ਰਕਾਰ ਦਾ ਜੈਵ ਫਫੂਦਨਾਸ਼ਕ ਆਪਾਂ ਇਹਨੂੰ ਕਹਿ ਸਕਦੇ ਹਾਂ। ਤਾਂ ਇਹ ਬਹੁਤ ਹੀ ਮਹੱਤਵਪੂਰਨ ਜਾਣਕਾਰੀ ਹੋਊਗੀ। ਇਹਦੀਆਂ 2 ਪ੍ਰਜਾਤੀਆਂ ਪਾਈਆਂ ਜਾਂਦੀਆਂ ਸਾਥੀਓ, ਟ੍ਰਾਈਕੋਡਰਮਾ ਵਿਰਡੀ ਅਤੇ ਟ੍ਰਾਈਕੋਡਰਮਾ ਹਰਜੇਨੀਅਮ। ਟ੍ਰਾਈਕੋਡਰਮਾ ਕਿਸ ਤਰੀਕੇ ਨਾਲ ਕੰਮ ਕਰਦਾ ਹੈ ਮਿੱਟੀ ਦੇ ਵਿੱਚ? ਟ੍ਰਾਈਕੋਡਰਮਾ ਮਿੱਟੀ ਦੇ ਵਿੱਚ ਇੱਕ ਜਾਲ ਬਣਾ ਲੈਂਦਾ ਸਾਥੀਓ, ਜਾਲ ਦੇ ਰੂਪ ਦੇ ਵਿੱਚ ਇਹ ਕੰਮ ਕਰਦਾ ਹੈ। ਟ੍ਰਾਈਕੋਡਰਮਾ ਇੱਕ ਪ੍ਰਕਾਰ ਦਾ ਜਾਲ ਬਣਾ, ਤਾਂ ਟ੍ਰਾਈਕੋਡਰਮਾ ਦੇ ਵਿੱਚ ਜਾਲ ਬਣਾ ਕੇ ਜਿਹੜੇ ਅੰਨੇ ਹਾਨੀਕਾਰਕ ਜਿਹੜੇ ਕਵਕ ਹੁੰਦੇ ਨੇ ਸਾਥੀਓ, ਉਹਨਾਂ ਨੂੰ ਉਸ ਜੜ ਦੇ ਆਸ ਪਾਸ ਨਹੀਂ ਆਉਣ ਦਿੰਦਾ। ਇੱਕ ਪ੍ਰਕਾਰਕ ਦਾ ਛੇਤਰ ਬਣਾ ਲੈਂਦਾ ਆਪਣਾ, ਇਹ ਜੜਾਂ ਦੇ ਚਾਰੋਂ ਓਰ, ਅਤੇ ਇਹ ਉਸਦੇ ਕੋਲ ਆਪਾਂ ਨੂੰ ਨਹੀਂ ਆਉਂਦਾ। ਤਾਂ ਇਹਦੇ ਆਪਣੇ ਜਿਹੜੀਆਂ ਫਸਲ ਦੇ ਵਿੱਚ ਹਾਨੀਆਂ ਹੋਣੀਆਂ ਉਹ ਤੋਂ ਆਪਾਂ ਬਚਾਵ ਕਰ ਸਕਦੇ ਹਾਂ, ਮਿੱਟੀ ਜਨਿਤ ਰੋਗ ਹੁੰਦੇ ਹੈ ਤੋਂ ਮੁਕਤੀ ਮਿਲ ਸਕਦੀ ਹੈ। ਅਗਰ ਆਪਣੇ ਖੇਤਰ ਦੇ ਵਿੱਚ ਬੀਜ ਜਨਿਤ ਰੋਗ ਵੀ ਆਉਂਦੇ ਉਹਨਾਂ ਤੋਂ ਵੀ ਮੁਕਤੀ ਮਿਲ ਸਕਦੀ ਹੈ। ਤਾਂ ਸਾਥੀਓ, ਆਹ 2 ਪ੍ਰੋਡਕਟ ਹੈਗੇ ਆ ਜਿਹੜੇ ਟ੍ਰਾਈਕੋਡਰਮਾ ਦੇ ਵਿੱਚ ਆਉਂਦੇ ਆ, ਇੱਕ ਨੈਮਟੋਨ ਵਾਸਤੇ ਹੈ, ਬਾਇਓ ਪੈਸੀਲੀਓਮਾਈਸਿਸ ਲਾਈਨੇਸਿਸ ਜਿਹੜਾ ਬੋਲਿਆ ਜਾਂਦਾ, ਅਤੇ ਇਹਨਾਂ ਦੇ ਬਾਰੇ ਵੀ ਆਪਾਂ ਗੱਲ ਕਰਾਂਗੇ, ਅਤੇ ਟ੍ਰਾਈਕੋਡਰਮਾ ਵਿਰਡੀ ਦੇ ਬਾਰੇ ਗੱਲ ਕਰਾਂਗੇ, ਇਸ ਦੇ ਬਾਰੇ ਸਾਰੇ ਆਪਾਂ ਗੱਲਬਾਤ ਕਰਾਂਗੇ। ਅਤੇ ਟ੍ਰਾਈਕੋਡਰਮਾ ਪ੍ਰਯੋਗ ਕਿਸਾਨ ਕਿਉਂ ਕਰੇ?
ਇਹਦੇ ਵੀ ਟ੍ਰਾਈਕੋਡਰਮਾ ਜਿਹੜਾ ਹੈਗਾ ਉਹ ਕਿਸਾਨ ਪ੍ਰਯੋਗ ਕਿਉਂ ਕਰੇ? ਆਪਣੇ ਖੇਤਰ ਦੇ ਵਿੱਚ ਬਹੁਤ ਸਾਰੀਆਂ ਇਹੋ ਜਿਹੀਆਂ ਬਿਮਾਰੀਆਂ ਡਿਜੀਜ਼ ਹੁੰਦੇ ਆ ਜਿਹੜੇ ਆਪਣਾ ਕੈਮੀਕਲ ਦੇ ਨਾਲ ਆਪਾਂ ਨਹੀਂ ਆਪਾਂ ਉਹਨੂੰ ਹਟਾ ਸਕਦੇ। ਜਿਵੇਂ ਆਪਾਂ ਉਹਨੂੰ ਦੇਖੀਏ, ਜਿਵੇਂ ਫਿਊਜੇਰੀਅਮ ਦੇ ਨਾਲ ਜਿਵੇਂ ਕੋਟਨ ਦੇ ਵਿੱਚ ਵਿਲਟਿੰਗ ਦੀ ਪ੍ਰੋਬਲਮ ਆਉਂਦੀ ਹੈ, ਸਕਲੈਰੋਟੋਨੀਆ ਆਉਂਦੇ ਆ, ਪੀਥੀਅਮ ਆਉਂਦਾ, ਡੰਪਿੰਗ ਆਫ ਆਉਂਦਾ, ਇਹ ਕਈ ਪ੍ਰਕਾਰ ਦੀਆਂ ਜੜ੍ਹ ਤੋਂ ਸੰਬੰਧਿਤ ਰੂਟ ਰੋਟ ਆਉਂਦਾ, ਇਹ ਬਿਮਾਰੀਆਂ ਜਿਹਨੂੰ ਡਿਜੀਜ਼ ਬੋਲਿਆ ਜਾਂਦਾ ਉਹ ਆਉਂਦੀਆਂ। ਤਾਂ ਉਹਨਾਂ ਦਾ ਜਿਹੜਾ ਹੱਲ ਹੈ ਉਹ ਟ੍ਰਾਈਕੋਡਰਮਾ ਹੀ ਹੈ, ਹੋਰ ਕੋਈ ਵੀ ਹੱਲ ਨਹੀਂ। ਸਟਾਰਟਿੰਗ ਦੇ ਵਿੱਚ ਮਰਦਾਂ ਨੂੰ ਉਪਚਾਰਿਤ ਕਰੋ ਟ੍ਰਾਈਕੋਡਰਮਾ ਨਾਲ, ਇਸ ਤੋਂ ਬਚਣ ਦੇ ਲਈ। ਜਦੋਂ ਫਸਲ ਰੁਪਾਈ ਹੁੰਦੀ ਹੈ ਸਾਥੀ, ਉਸ ਤੋਂ ਪਹਿਲਾਂ ਹੀ ਆਪਾਂ ਨੂੰ ਟ੍ਰਾਈਕੋਡਰਮਾ ਜਿਹੜਾ ਜੈਵ ਕਵਕਨਾਸ਼ੀ ਦੇ ਵਿੱਚ ਰੂਪ ਬੋਲਿਆ ਜਾਂਦਾ ਉਹਨੂੰ ਆਪਾਂ ਨੂੰ ਯੂਜ ਕਰਨਾ ਚਾਹੀਦਾ। ਟ੍ਰਾਈਕੋਡਰਮਾ ਦੀ ਜਿਹੜੀ ਵਿਸਤਾਰ ਪੂਰਵਕ ਜਾਣਕਾਰੀ ਮੈਂ ਤੁਹਾਨੂੰ ਹੁਣ ਦੇਵਾਂਗਾ, ਟ੍ਰਾਈਕੋਡਰਮਾ ਦੀ ਵਿਸਤਾਰ ਪੂਰਵਕ ਜਾਣਕਾਰੀ ਸਾਥੀ ਇਹ ਹੈ ਕਿ ਟ੍ਰਾਈਕੋਡਰਮੀਆ ਡਰਮਾ ਹੈ ਨਾ, ਨੈਸ਼ਨਲ ਸੈਂਟਰ ਆਫ ਔਰਗੈਨਿਕ ਫਾਰਮਿੰਗ ਜਿਹੜਾ ਗਾਜ਼ੀਆਬਾਦ ਦੇ ਵਿੱਚ ਸਥਿਤ ਹੈ, ਉੱਥੋਂ ਰਿਕਮੈਂਡਡ ਹੈ ਇਹ। ਉਸ ਖੇਤਰ ਦਾ ਜਿਹੜਾ ਇੰਸਟੀਚਿਊਟ ਹੈ ਉਹ ਰਿਕਮੈਂਡਡ ਕਰਦਾ ਹੈ, ਉਹਦੇ ਤਰਫ ਤੋਂ ਮਾਨਤਾ ਪ੍ਰਾਪਤ ਹੈ ਇਹ ਗਾਜ਼ੀਆਬਾਦ ਦੇ ਜਿਹੜੇ ਇਹ ਇਹ ਜਿਹੜਾ ਇੰਸਟੀਚਿਊਟ ਹੈ ਉਹਦੇ 9 ਪ੍ਰਕਾਰ ਦੇ ਇੱਕ ਇੰਡੀਵਿਜੁਅਲ ਸੈਂਟਰ ਵੀ ਹੈਗੇ ਹੈ, ਰੀਜਨਲ ਸੈਂਟਰ ਜਿਹਨੂੰ ਬੋਲਿਆ ਜਾਂਦਾ ਹੈ, ਬਿਹਾਰ ਦੇ ਵਿੱਚ, ਗੁਜਰਾਤ ਦੇ ਵਿੱਚ, ਇੰਫਾਲ ਦੇ ਵਿੱਚ, ਹਰਿਆਣਾ ਦੇ ਵਿੱਚ ਸਾਥੀ ਇਹਦੇ ਸੈਂਟਰ ਹੈਗੇ ਹੈ, ਬੈਂਗਲੋਰ ਦੇ ਵਿੱਚ, ਪੰਚਕੂਲਾ ਦੇ ਵਿੱਚ ਇਹਦੇ ਸੈਂਟਰ ਹੈ। ਉਹਨਾਂ ਦੇ ਇਸ ਚੀਜ਼ਾਂ ਦੀ ਰਿਸਰਚ ਹੁੰਦੀ ਹੈ। ਔਰਗੈਨਿਕ ਫਾਰਮਿੰਗ ਦੇ ਮੇਨ ਇਹ ਜਿਹੜੇ ਇੰਸਟੀਟਿਊਟ ਹੈ ਉਹਨਾਂ ਦੇ ਵਿੱਚ ਇਹਨਾਂ ਦਾ ਪ੍ਰਯੋਗ ਸੁਰੱਖਿਅਤ ਮੰਨਿਆ ਗਿਆ। ਉਹਨਾਂ ਨੇ ਵੀ ਆਖਿਆ ਵੀ ਇਹਦਾ ਪ੍ਰਯੋਗ ਇੱਕ ਪ੍ਰਕਾਰ ਦਾ ਸੁਰੱਖਿਅਤ ਹੈ। ਜਿਹੜੀ ਹਮਾਰੀ ਆਪਣੀ ਫਸਲਾਂ ਦੇ ਵਿੱਚ ਬੀਜ ਜਨਿਤ ਅਤੇ ਮਰਦਾ ਜਨਿਤ ਰੋਗ ਲੱਗਦੇ ਆ ਉਹਨਾਂ ਨੂੰ ਇਹ ਦੂਰ ਰੱਖ ਦਿੰਦਾ ਇੱਕ ਪ੍ਰਕਾਰ ਦਾ। ਇਹਦੇ ਉੱਤੇ ਸਾਥੀ ਉਹ ਟਮਾਟਰ ਦੀ ਫਸਲ ਦੇ ਉੱਤੇ ਸੋਧ ਵੀ ਹੋਇਆ, ਟਮਾਟਰ ਦੀ ਫਸਲ 'ਚ ਜਿੱਥੇ ਲੱਗੀ ਹੋਈ ਉਸ ਮਿੱਟੀ ਦੇ ਵਿੱਚ ਟ੍ਰਾਈਕੋਡਰਮਾ ਦਾ ਯੂਜ ਹੋਇਆ। ਟ੍ਰਾਈਕੋਡਰਮਾ ਦੇ ਯੂਜ ਹੋਣ 'ਤੇ ਸਾਥੀ ਉੱਥੇ ਉਸ ਟਮਾਟਰ ਦੀ ਖੇਤੀ ਜਿੱਥੇ ਕਰਦੇ ਸੀ ਉਹਦੇ ਵਿੱਚ ਫਲਾਂ ਦੇ ਵਿੱਚ ਗੁਣਵੱਤਾ ਬਹੁਤ ਜ਼ਿਆਦਾ ਦੇਖੀ ਗਈ। ਫਲਾਂ ਦੇ ਵਿੱਚ ਟਮਾਟਰ ਦੇ ਫਲਾਂ ਦੇ ਵਿੱਚ ਪੋਸ਼ਕ ਤੱਤਵਾਂ ਦੀ ਮਾਤਰਾ ਜ਼ਿਆਦਾ ਦੇਖੀ ਗਈ ਅਤੇ ਉਹਨੂੰ ਐਂਟੀਆਕਸੀਡੈਂਟ ਗੁਣ ਵੀ ਪਾਇਆ ਗਿਆ। ਤਾਂ ਐਂਟੀਆਕਸੀਡੈਂਟ ਨੂੰ ਵਧਾਉਣ ਵਾਸਤੇ ਵੀ ਬਹੁਤ ਜ਼ਿਆਦਾ ਬੈਨੀਫਿਟ ਹੈ ਇਹ, ਅਤੇ ਇਹ ਕਾਰਬਨਿਕ ਪਦਾਰਥਾਂ ਦੇ ਅਪਘਟਨ ਨੂੰ ਵਧਾਉਂਦਾ ਸਾਥੀਓ। ਜਿਹੜੇ ਵੀ ਕਾਰਬਨਿਕ ਪਦਾਰਥ ਹੈ ਉਹਨਾਂ ਦੇ ਅਪਘਟਨ ਨੂੰ ਵਧਾ ਦਿੰਦਾ ਹੈ। ਇੱਕ ਪ੍ਰਕਾਰ ਦੇ ਜੈਵ ਉਵਰਕ ਜਿਵੇਂ ਤੁਹਾਨੂੰ ਸਟਾਰਟਿੰਗ ਦੇ ਵਿੱਚ ਮੈਂ ਦੱਸਿਆ ਸੀ, ਜੈਵ ਉਵਰਕ ਦੇ ਰੂਪ ਦੇ ਵਿੱਚ ਕੰਮ ਕਰਦਾ, ਅਤੇ ਇਹ ਇੰਨਾ ਕੁ ਜ਼ਿਆਦਾ ਇੰਪੋਰਟੈਂਟ ਪ੍ਰੋਡਕਟ ਹੈ। ਅਤੇ ਜਿਹੜਾ ਇਹ ਪ੍ਰੋਡਕਟ ਆ ਸਾਥੀਓ, ਇਹਦੇ ਵਿੱਚ ਜਿਹੜੇ 1 ਕੇਜੀ ਦੇ ਵਿੱਚ 20 ਲੱਖ ਜੀਵ ਹੁੰਦੇ, ਜੋ ਆਪਣੀ ਭੂਮੀ ਦੇ ਵਾਸਤੇ ਕਾਫੀ ਨਹੀਂ ਹੈ, ਕਿਉਂਕਿ ਭੂਮੀ ਨੂੰ ਬਹੁਤ ਜ਼ਿਆਦਾ ਫੰਗਸ, ਕਿਉਂਕਿ ਸਾਥੀਓ ਇਸ ਦੇ ਵਿੱਚ ਤਾਂ 20 ਲੱਖ ਜੀਵ ਹੀ ਹੈਗੇ ਹੈ ਫੰਗਸ ਦੇ, ਤਾਂ ਇੰਨਾ ਵਾਧੂ ਨਹੀਂ। ਇਸ ਵਾਸਤੇ ਆਪਾਂ ਨੂੰ ਯੂਜ ਕਰਨ ਦਾ ਤਰੀਕਾ ਬਹੁਤ ਜ਼ਰੂਰੀ ਹੈ। ਯੂਜ ਆਪਾਂ ਇਹਨੂੰ ਲਿਕੁਇਡ ਦੇ ਵਿੱਚ ਵੀ ਆਉਂਦਾ ਅਤੇ ਪਾਊਡਰ ਫੋਰਮੇਲੇਸ਼ਨ ਦੇ ਵਿੱਚ ਵੀ ਆਉਂਦਾ। ਤਾਂ ਟ੍ਰਾਈਕੋਡਰਮਾ ਵਿਰਡੀ ਹੈ ਜਿਹੜਾ, ਇਹਨੂੰ ਜਿਹੜਾ ਪਾਊਡਰ ਦੇ ਵਿੱਚ ਆਉਂਦਾ ਉਹਨੂੰ ਲਿਕੁਇਡ ਦੇ ਨਾਲ ਵੀ ਯੂਜ ਕਰ ਸਕਦੇ। ਲਿਕੁਇਡ ਦਾ ਤਰੀਕਾ ਵੀ ਤੁਹਾਨੂੰ ਦੱਸੂਗਾ ਲਿਕੁਇਡ ਨਾਲ ਯੂਜ ਕਰਨ ਦਾ, ਅਤੇ ਕਿਉਂਕਿ ਜ਼ਿਆਦਾ ਫਾਇਦਾ ਜਿਹੜੀ ਆਪਣੇ ਗੋਬਰ ਖਾਦ ਹੁੰਦੀ ਉਹਦੇ ਵਿੱਚ ਮਿਲਾਇਆ ਕਰਾਂਗੇ ਤਾਂ ਉਹਦੇ ਹੋਊਗਾ, ਅਤੇ ਥੋੜ੍ਹਾ ਬਹੁਤ ਘੱਟ ਬੈਨੀਫਿਟ ਹੈ ਜਿਹੜਾ ਲਿਕੁਇਡ ਦੇ ਵਿੱਚ ਹੁੰਦਾ। ਤਾਂ ਅਸੀਂ ਲਿਕੁਇਡ ਬਣਾਉਣਾ ਥੋੜ੍ਹਾ ਜਿਹਾ ਫਾਰਮਰਸ ਨੂੰ ਸੌਖਾ ਹੋ ਜਾਂਦਾ, ਇਸ ਵਾਸਤੇ ਤੁਹਾਨੂੰ ਦੱਸ ਰਹੇ ਹਾਂ ਲਿਕੁਇਡ ਨੂੰ ਕਿਸ ਤਰੀਕੇ ਨਾਲ ਬਣਾਉਣਾ ਹੈ। ਆਪਾਂ 1 ਕੇਜੀ ਆਹ ਪਾਊਡਰ ਲੈਣਾ ਹੈ ਜਿਹੜਾ ਤੁਹਾਨੂੰ ਦੇਖ ਰਹੇ ਹੋ, ਅਤੇ 200 ਲੀਟਰ ਦਾ ਡਰੰਮ ਹੋਵੇ ਤਾਂ ਉਹਦੇ ਵਿੱਚ ਆਪਾਂ 3 ਕੇਜੀ ਗੁੜ ਵਧੀਆ ਤਰੀਕੇ ਨਾਲ ਘੋਲ ਕੇ ਉਹਦੇ ਵਿੱਚ ਪਾ ਦੇਣਾ ਸਾਥੀਓ। 3 ਕੇਜੀ ਗੁੜ ਦੇ ਵਿੱਚ ਆਪਾਂ ਇਹ ਐਡ ਕਰਨਾ 1 ਕੇਜੀ, ਤਾਂ 6-7 ਦਿਨਾਂ ਦੇ ਵਿੱਚ ਇਹ
ਬਣ ਜਾਵੇਗਾ। ਉਹਦੇ ਉੱਤੇ ਵਧੀਆ ਤਰੀਕੇ ਨਾਲ ਪੇੜ ਦੀ ਛਾਇਆ ਹੋਣੀ ਚਾਹੀਦੀ ਜਾਂ ਕਿਸੇ ਚੀਜ਼ ਨਾਲ ਛਾਇਆ ਆਪਣੇ ਕਰੀ ਹੋਣੀ ਚਾਹੀਦੀ ਡਰਮ ਦੇ ਵਿੱਚ। ਇਹਨੂੰ ਤਾਂ ਉਮਰ ਆਪਾਂ ਕੰਮ ਲੈ ਸਕਦੇ ਹਾਂ ਟ੍ਰਾਈਕੋਡਰਮਾ ਨੂੰ ਇੱਕ ਵਾਰੀ ਇਹਨੂੰ ਖਰੀਦ ਕੇ ਸਾਥੀਓ। ਉਹ ਕਿਵੇਂ ਉਮਰ ਉਹ ਆਪਾਂ ਕੰਮ ਕਿਵੇਂ ਲੈ ਸਕਦੇ ਹਾਂ ਅਤੇ ਟ੍ਰਾਈਕੋਡਰਮਾ ਬਣਿਆ ਹੋਇਆ ਵੀ ਪਤਾ ਕਿਵੇਂ ਲੱਗੂ ਵੀ ਆਪਣੇ ਟ੍ਰਾਈਕੋਡਰਮਾ ਬਣ ਚੁੱਕੇ। 6-7 ਦਿਨ ਆਪਾਂ ਨੂੰ ਰੈਗੂਲਰ ਉਹਨੂੰ ਚੈੱਕ ਕਰਨਾ ਸਾਥੀਓ, ਉਹਨੂੰ ਕਲੋਕ ਵਾਈਜ਼ ਡੰਡੇ ਨਾਲ ਘੁਮਾਉਣਾ ਹੈ, ਉਹਦੇ ਵਿੱਚ ਚੱਕਰ ਇੱਕ ਪ੍ਰਕਾਰ ਦਾ ਬਣਾਉਣਾ ਹੈ। ਤਾਂ ਸਾਥੀ ਉੱਪਰ ਜਿਹੜੇ ਬੂੰਦਾਂ ਹੀ ਆ ਜਾਣੀਆਂ, ਝੱਗ ਜੇ ਬਣ ਜਾਣਗੇ ਸਾਥੀ ਉੱਪਰ, ਤਾਂ ਬੁਲਬਲੇ ਉੱਠਣ ਲੱਗ ਜਾਣਗੇ ਸਾਥੀ। ਤੁਹਾਨੂੰ ਦੱਸਾਂ ਹਿੰਦੀ ਭਾਸ਼ਾ ਦੇ ਵਿੱਚ, ਬੁਲਬਲੇ ਉੱਠਣ ਲੱਗ ਜਾਣਗੇ ਤਾਂ ਆਪਣਾ ਇਹ ਜਮਾ ਬਿਲਕੁਲ ਤਿਆਰ ਹੋਊਗਾ ਇਹ ਟ੍ਰਾਈਕੋਡਰਮਾ। ਤਾਂ ਇਹਨੂੰ ਆਪਾਂ 1 ਤੋਂ 1.5 ਵਿਘੇ ਦੇ ਵਿੱਚ ਚਲਾ ਸਕਦੇ ਹਾਂ ਇੰਨੇ ਪਾਣੀ ਨੂੰ। 180 ਲੀਟਰ ਪਾਣੀ ਚਲਾ ਦੇਵਾਂ, ਜਿਹੜਾ 20 ਲੀਟਰ ਸਾਥੀ ਪਾਣੀ ਬੈਕ ਦੇ ਵਿੱਚ ਪਿੱਛੇ ਬਚ ਜਾਵੇਗਾ ਤਾਂ ਉਹਨੂੰ ਆਪਾਂ ਦੁਬਾਰਾ ਗੁੜ ਪਾ ਕੇ ਤਾਂ ਆਪਾਂ ਦੁਬਾਰਾ ਪਾਣੀ ਨਾਲ ਭਰ ਕੇ ਅਤੇ ਆਪਾਂ ਯੂਜ ਦੁਬਾਰਾ ਕਰ ਸਕਦੇ ਹਾਂ। ਦੁਬਾਰਾ ਟ੍ਰਾਈਕੋਡਰਮਾ ਰਲਾਉਣ ਦੀ ਜ਼ਰੂਰਤ ਨਹੀਂ ਹੈ ਸਾਥੀ। ਤਾਂ ਆਹ ਬਹੁਤ ਹੀ ਆਸਾਨੀ ਦਾ ਹੈਗਾ ਇਹ। ਅਤੇ ਇਹ ਸਾਥੀਓ ਕੀਟਨਾਸੀ ਜਿਹੜੇ ਆਪਾਂ ਯੂਜ ਕਰਦੇ ਹਾਂ, ਖਰਪਤਵਾਰ ਨਾਸੀ ਯੂਜ ਕਰਦੇ ਹਾਂ ਅਤੇ ਫੰਜੀ ਸਾਈਡ ਯੂਜ ਕਰਦੇ, ਉਹਨਾਂ ਦੇ ਰਸਾਇਣਿਕ ਪ੍ਰਭਾਵ ਨੂੰ ਘਟਾਉਣ ਦਾ ਵੀ ਕੰਮ ਕਰਦਾ ਹੈ। ਰਸਾਇਣਿਕ ਪ੍ਰਭਾਵ ਨੂੰ ਮਿੱਟੀ ਦਾ ਜੈਵਿਕ ਉਪਚਾਰ ਦਾ ਕੰਮ ਕਰਦਾ ਹੈ ਸਾਥੀਓ ਇਹ। ਅਤੇ ਟ੍ਰਾਈਕੋਡਰਮਾ ਜਿਹੜੇ ਵਿਧ ਬਹੁਤ ਪ੍ਰਕਾਰ ਦੀਆਂ, ਜਿਵੇਂ ਆਪਾਂ ਔਰਗੈਨੋ ਫਾਸਫੇਟ, ਮੋਨੋ ਔਰਗੈਨੋ ਫਾਸਫੇਟ, ਔਰੇਨੋ ਕਲੋਰੇਨ ਜਿਹੜੀਆਂ ਬੈਨ ਦਵਾਈਆਂ ਉਹਨਾਂ ਦੀ ਯੂਜ ਕਰਦੇ ਹਾਂ, ਤਾਂ ਉਹਨਾਂ ਦੇ ਬਹੁਤ ਜ਼ਿਆਦਾ ਬੈਡ ਇਫੈਕਟ ਆਉਂਦੇ ਆਪਣੀ ਧਰਤੀ ਦੇ ਉੱਤੇ। ਉਹਨਾਂ ਦੇ ਉਪਚਾਰ ਵਾਸਤੇ ਵੀ ਬਹੁਤ ਜ਼ਿਆਦਾ ਇੰਪੋਰਟੈਂਟ ਹੈ, ਜਿਹਨੇ ਵੀ ਮੋਨੋ ਵਗੈਰਾ ਸਪਰੇਅ ਕੀਤੀ ਹੈ, ਜਿਹੜੇ ਬੈਨ ਇਨਸੈਕਟੀਸਾਈਡ ਸਪਰੇਅ ਕੀਤੇ ਹੈ, ਉਹਨਾਂ ਵਾਸਤੇ ਇਹ ਬਹੁਤ ਜ਼ਰੂਰੀ ਹੈ। 500-600 ਰੁਪਏ ਖਰਚਾ ਆਉਂਦਾ ਹੈ ਇੱਕ ਏਕੜ ਦੇ ਵਿੱਚ, ਲਾਗਤ ਆਉਂਦੀ ਹੈ ਸੱਚੀ ਬਣਾਉਣ ਦੀ। ਤਾਂ ਆਪਾਂ ਹੋਰ ਕੋਈ ਪ੍ਰੋਡਕਟ ਕਰਨ ਦੀ ਯੂਜ ਕਰਨ ਦੀ ਕੋਈ ਆਪਾਂ ਨੂੰ ਜ਼ਰੂਰਤ ਨਹੀਂ ਰਹੇਗੀ ਉਸ ਤੋਂ ਬਾਅਦ। ਉਸ ਤੋਂ ਬਾਅਦ ਸੱਚੀ ਤੁਹਾਡੀ ਗੱਲ ਕਰਾਂ ਮੈਂ ਇੱਕ ਹੋਰ, ਆਪਾਂ ਜਿਹੜਾ ਨੈਮੋਟੋਡ ਦੇ ਵਾਸਤੇ ਵੀ ਇਹਨੂੰ ਆਪਾਂ ਯੂਜ ਲੈ ਸਕਦੇ ਹਾਂ। ਅਤੇ ਫੰਗੀਸਾਈਡ ਫੰਜਸ ਵੀ ਆਪਾਂ ਨੂੰ ਨਹੀਂ ਆਵੇਗੀ, ਤਾਂ ਇਹ ਜਿਹੀਆਂ ਸਮੱਸਿਆ ਜਿਹੜੀਆਂ ਪਹਿਲਾਂ ਮੈਂ ਦੱਸ ਚੁੱਕਿਆ ਉਹਨਾਂ ਦੀ ਸਮੱਸਿਆ ਨਹੀਂ ਆਵੇਗੀ। ਤਾਂ ਨੈਮੋਟੋਡ ਵਾਸਤੇ ਇੱਕ ਪ੍ਰੋਡਕਟ ਆਉਣਾ ਸਾਥੀ, ਉਹ ਪੈਸੀਲੀਓਮਾਈਸੀਜ ਲਾਈਨੇਸਿਸ 1.5%, ਇਹਦਾ ਆਪਾਂ ਯੂਜ ਕਰ ਸਕਦੇ ਹਾਂ। 1 ਤੋਂ 2 ਲੀਟਰ 100-200 ਲੀਟਰ ਪਾਣੀ ਦੇ ਵਿੱਚ ਲਾ ਕੇ 2-3 ਕੇਜੀ ਗੁੜ ਪਾ ਕੇ, ਤਾਂ ਇਹਦਾ 6-7 ਦਿਨ ਇਹਨੂੰ ਆਪਾਂ ਰੱਖਣਾ ਹੈ ਅਤੇ ਉਹੀ ਟ੍ਰਾਈਕੋਡਰਮ ਵਾਲੀ ਪ੍ਰੋਸੈਸ ਹੋਵੇਗੀ। ਤਾਂ ਨੈਮੇਟੋਡ ਦੀ ਸਮੱਸਿਆ ਹੈ, ਉੱਥੇ ਨੈਮੇਟੋਡ ਦੀ ਸਮੱਸਿਆ ਦਾ ਨਿਯੰਤਰਣ ਹੋਊਗਾ ਸਾਥੀ। ਇਹ ਤਾਂ ਸਾਥੀਓ ਤੁਹਾਨੂੰ ਮੈਂ ਹੁਣ ਦੱਸ ਦਿੱਤਾ ਵੀ ਪਾਣੀ ਦੇ ਵਿੱਚ ਟ੍ਰਾਈਕੋਡਰਮਾ ਨੂੰ ਕਿਵੇਂ ਮਲਟੀਪਲਾਈ ਕਰਨਾ। ਤੁਸੀਂ ਕੋਈ ਵੀ ਕੰਪਨੀ ਦਾ ਲੈ ਕੇ ਆ ਸਕਦੇ ਹੋ ਟ੍ਰਾਈਕੋਡਰਮਾ, ਕੋਈ ਦਿੱਕਤ ਨਹੀਂ ਹੈ। ਮੈਂ ਕੋਈ ਇਹਦੇ ਵਿੱਚ ਸ਼ੋਅ ਨਹੀਂ ਕਰ ਰਿਹਾ ਵੀ ਆਹ ਕੰਪਨੀ ਦਾ ਲੈ ਕੇ ਆਉਣਾ, ਕੋਈ ਵੀ ਕੰਪਨੀ ਦਾ ਲੈ ਕੇ ਆ ਸਕਦੇ ਹੋ। ਮੈਂ IPL ਬਾਇਓਲੋਜੀਕਲ ਲਿਮਿਟਿਡ ਦਾ ਖਰੀਦਿਆ ਹੋਇਆ ਇਹ, ਤਾਂ ਕੋਈ ਵੀ ਕੰਪਨੀ ਦਾ ਤੁਸੀਂ ਲੈ ਸਕਦੇ। ਤੁਹਾਨੂੰ ਮੈਂ ਇਹਦੇ ਵਿੱਚ ਟੈਕਨੀਕਲ ਹੈ ਉਹ ਦੱਸਿਆ ਸਾਥੀਓ। ਪੈਸੀਲੀਓਮਾਈਸੀਜ਼ ਲਿਨੀਸਿਸ ਨੈਮੇਟੋਡ ਵਾਸਤੇ ਯੂਜ ਹੁੰਦਾ ਹੈ, ਤਾਂ ਇਹ ਨੈਮੇਟੋਡ ਵਾਸਤੇ ਬਹੁਤ ਹੀ ਕਾਰਗਰ ਹੈਗੀ ਹੈ, ਕਿਉਂਕਿ ਆਪਾਂ ਬਹੁਤ ਸਾਰੇ ਜਿਵੇਂ ਕਾਰਬੋਫਰਾਨ ਪਾਉਂਦੇ ਸਾਥੀ, ਤਾਂ ਇਹਦਾ ਰੈਗੂਲਰ ਯੂਜ ਕਰੋਗੇ ਤਾਂ ਆਪਾਂ ਨੂੰ ਕਾਰਬੋਫਰਾਨ ਪਾਉਣ ਦੀ ਜ਼ਰੂਰਤ ਨਹੀਂ ਹੈ, ਕਿਉਂਕਿ ਬੈਡ ਇਫੈਕਟ ਬਹੁਤ ਜ਼ਿਆਦਾ ਆਉਂਦੇ ਆ। ਤਾਂ ਉਸ ਤੋਂ ਬਾਅਦ ਆਪਾਂ ਗੱਲ ਕਰੀਏ ਆਪਾਂ ਇਹਨੂੰ ਗੋਬਰ ਖਾਦ ਦੇ ਵਿੱਚ ਕਿਵੇਂ ਯੂਜ ਕਰ ਸਕਦੇ ਹਾਂ। ਗੋਬਰ ਖਾਦ 70-80 ਕਿਲੋ ਗੋਬਰ ਖਾਦ ਆਪਾਂ ਲੈਣੀ ਹੈ, ਅਤੇ ਵਧੀਆ ਕੰਪੋਸਟ ਬਣੀ ਹੋਈ ਗਲੀ ਹੋਈ ਖਾਦ ਹੋਵੇ, ਤਾਂ ਉਹਦੇ ਵਿੱਚ ਆਪਾਂ ਇਹਨੂੰ ਵਧੀਆ ਤਰੀਕੇ ਨਾਲ ਮਿਕਸ ਕਰਨਾ ਸਾਥੀਓ। ਮਿਕਸ ਕਰੇ ਬਾਅਦ ਛਾਇਆ ਪੇੜ ਦੀ ਛਾਇਆ ਥੱਲੇ ਰੱਖ ਕੇ, ਤਾਂ ਇਹਦਾ ਆਪਾਂ ਉੱਪਰ ਗੁੜ ਵਾਲਾ ਪਾਣੀ 6-7 ਦਿਨ ਪਾਉਣਾ, ਅਤੇ ਉੱਪਰ ਸਫੇਦ ਰੰਗ ਦੀ ਕਾਈ ਜੰਮ ਜਾਵੇਗੀ, ਸਪੋਰ ਜੰਮ ਜਾਣਗੇ, ਤਾਂ ਆਪਣਾ ਮਤਲਬ ਵੀ ਇਹ ਇੱਕ ਪ੍ਰਕਾਰ ਦਾ ਜਿਹੜਾ ਟ੍ਰਾਈਕੋਡਰਮਾ ਵਾਲੀ ਖਾਦ ਤਿਆਰ ਹੋ ਚੁੱਕੀ ਹੈ। ਇਹਨੂੰ ਆਪਾਂ 1 ਤੋਂ 1.5 ਵਿਘੇ ਦੇ ਵਿੱਚ ਛਿੰਟਾ ਲਾ ਸਕਦੇ ਹਾਂ, ਤਾਂ ਇਹਦੇ ਬਹੁਤ ਜ਼ਿਆਦਾ ਫਾਇਦੇ ਹੋਣਗੇ।
ਜਦੋਂ ਥੋੜ੍ਹੀ ਬਹੁਤ ਜਿਵੇਂ ਬਾਰਿਸ਼ ਜੀ ਆਈ ਹੋਵੇ ਉਦੋਂ ਆਪਾਂ ਇਹਨੂੰ ਪਾਈਏ ਤਾਂ ਬਹੁਤ ਜ਼ਿਆਦਾ ਬੈਨੀਫਿਟ ਹੋਣਗੇ, ਕਿਉਂਕਿ ਸਾਥੀਓ ਟੈਂਪਰੇਚਰ ਦਾ ਇਹਦੇ ਵਿੱਚ ਜ਼ਿਆਦਾ ਧਿਆਨ ਰੱਖਣਾ ਚਾਹੀਦਾ। ਗਰਮੀ ਦੇ ਵਿੱਚ ਇਹ ਥੋੜ੍ਹਾ ਜਿਹਾ ਖਰਾਬ ਹੋ ਜਾਂਦਾ, 25 ਤੋਂ 30 ਡਿਗਰੀ ਸੈਲਸੀਅਸ ਟੈਂਪਰੇਚਰ ਦੇ ਵਿੱਚ ਹੀ ਇਹ ਬਹੁਤ ਵਧੀਆ ਤਰੀਕੇ ਨਾਲ ਕੰਮ ਕਰਦਾ। ਤਾਂ ਆਪਾਂ ਇਹਨਾਂ ਦਾ ਯੂਜ ਕਰੀਏ ਪ੍ਰੋਡਕਟਾਂ ਦਾ, ਅਤੇ ਆਪਾਂ ਜਿਹੜੀ ਖਾਣੇ ਦਾ ਭੋਜਨ ਹੈ ਉਹਨੂੰ ਵਧੀਆ ਬਣਾਈਏ, ਪੌਸ਼ਟਿਕ ਵਾਲਾ ਬਣਾਈਏ। ਤਾਂ ਤੁਸੀਂ ਹੋਰ ਵੀ ਕੋਈ ਜਾਣਕਾਰੀ ਮੇਰੇ ਵੱਲੋਂ ਰਹਿ ਗਈ ਹੋਵੇ ਤਾਂ ਤੁਸੀਂ ਕੰਟੈਕਟ ਨੰਬਰ ਮੇਰੇ ਦਿੱਤੇ ਹੋਏ ਆ ਇਸ ਪੇਜ ਦੇ ਉੱਤੇ, ਫੇਸਬੁੱਕ ਪੇਜ 'ਤੇ, ਯੂਟਿਊਬ 'ਤੇ, ਤਾਂ ਕੋਈ ਵੀ ਕੰਟੈਕਟ ਕਰ ਸਕਦਾ ਕਮੈਂਟਾਂ ਰਾਹੀਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ ਸਾਥੀਓ, ਕਮੈਂਟਾਂ ਦੇ ਵਿੱਚ ਵੀ ਸਵਾਲ ਜਵਾਬ ਪੁੱਛ ਸਕਦੇ ਹੋ। ਅਤੇ ਅੱਗੇ ਤੋਂ ਅੱਗੇ ਸਾਥੀਓ ਇਹ ਵੀਡੀਓ ਜ਼ਰੂਰ ਸ਼ੇਅਰ ਕਰ ਦਿਓ ਤਾਂ ਕਿ ਹੋਰ ਫਾਰਮਰਸ ਵੀ ਦੇਖ ਸਕਣ ਅਤੇ ਹੋਰ ਫਾਰਮਰਸ ਨੂੰ ਇਹ ਜਾਣਕਾਰੀ ਮਿਲ ਸਕੇ। ਤਾਂ ਸਾਥੀਓ ਧੰਨਵਾਦ ਸਾਰਿਆਂ ਦਾ, ਅੱਗੇ ਤੋਂ ਅੱਗੇ ਜ਼ਰੂਰ ਇਹ ਵੀਡੀਓ ਨੂੰ ਸ਼ੇਅਰ ਕਰਿਓ।